ਨਿਊਜ਼ੀਲੈਂਡ ਨੂੰ ਲੈ ਕੇ ਬਹੁਤ ਸਾਰੇ ਵੀਰ ਭੈਣ ਭਰਾ ਇਸ ਵੇਲੇ ਚਿੰਤਾ 'ਚ ਹੈਗੇ ਆ ਕਿਉਂਕਿ ਵੀਜ਼ਾ ਖਤਮ ਦੇ ਕਿਨਾਰੇ ਆ। ਸਮਝ ਨਹੀਂ ਆ ਰਹੀ ਹੁਣ ਕੀ ਕੀਤਾ ਜਾਵੇ। ਨਿਊਜ਼ੀਲੈਂਡ ਕਿਵੇਂ ਉਹ ਲੌਂਗ ਟਰਮ ਸਟੇ ਕਰ ਸਕਦੇ ਜਾਂ ਪੱਕੇ ਹੋ ਸਕਦੇ ਆ। ਸੋ ਅੱਜ ਆਪਾਂ ਤੁਹਾਨੂੰ ਉਹਦੇ ਬਾਰੇ ਦੱਸਾਂਗੇ ਕਿਹੜੇ ਤੁਸੀਂ ਉਹ ਰਾਹ ਚੁਣ ਸਕਦੇ ਆ ਜਾਂ ਸਟੱਡੀ ਵੀਜ਼ੇ ਵੱਲ ਨੂੰ ਜਾ ਸਕਦੇ ਆ ਜਾਂ ਨਹੀਂ ਜਾ ਸਕਦੇ। ਨਾਲ ਨਾਲ ਜਿਹੜੇ 25 ਮਈ ਨੂੰ ਇੱਕ ਨਵੀਂ ਅਨਾਉਂਸਮੈਂਟ ਹੋਈ ਹੈ ਇੰਗਲਿਸ਼ ਟੈਸਟ ਨੂੰ ਲੈ ਕੇ, ਉਹ ਕਿਹਨਾਂ ਨੂੰ ਦੇਣਾ ਪਏਗਾ, ਕਿਹਨਾਂ ਨੂੰ ਨਹੀਂ ਦੇਣਾ ਪਏਗਾ, ਸਾਰੀਆਂ ਗੱਲਾਂ ਰੱਖਣੀਆਂ ਵਾ। ਸੋ ਇਹ ਮਾफ़ ਕਰਨਾ, ਮੈਂ ਕੋਸ਼ਿਸ਼ ਕਰਾਂਗਾ ਗੱਲ ਕਰਨ ਦੀ, ਰੱਖਣ ਦੀ, ਪਰ ਆਪਰੇਟ ਹੋਇਆ ਮੇਰੇ ਦਾੜ ਦਾ। ਤੇ ਤੁਹਾਨੂੰ ਪਤਾ ਕਿ ਮੈਂ ਥੋੜ੍ਹਾ ਬਹੁਤ ਦਿਨਾਂ ਬਾਅਦ ਤੁਹਾਡੇ ਨਾਲ ਰਾਬਤਾ ਕਰ ਰਿਹਾ। ਕੋਈ ਗਲਤੀ ਹੋ ਗਈ ਬੋਲਦੇ ਹੋਏ ਤਾਂ ਮਾफ़ ਕਰਨਾ, ਮੈਂ ਪਹਿਲੇ ਦੱਸ ਦੇਵਾਂ। ਤੇ ਨਵੇਂ ਵੀਰ ਭੈਣ ਭਰਾ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਸੋ ਪਹਿਲਾਂ ਆਪਾਂ ਦੱਸ ਦਈਏ ਜਿਹੜੇ ਐਗਰੀਗੇਟਡ ਅੰਪਲਾਇਰ ਵਰਕ ਵੀਜ਼ਾ ਤੇ ਇਸ ਵੇਲੇ ਨਿਊਜ਼ੀਲੈਂਡ ਆ, ਉਹ ਵੀਰ ਭੈਣ ਭਰਾਵਾਂ ਨੂੰ ਕਿਹੜੇ ਉਹ ਰਾਹ ਵਾ ਚੁਣ ਕੇ ਜਿਹੜੇ ਇੱਥੇ ਤੁਸੀਂ ਨਿਊਜ਼ੀਲੈਂਡ ਸਟੇ ਕਰ ਸਕਦੇ ਆ। ਤੋ ਮੈਂ ਇਹੋ ਜਿਹੇ 4 ਰਾਹ ਦੱਸਾਂਗਾ। ਤਾਂ ਸਭ ਤੋਂ ਪਹਿਲਾਂ ਦੱਸ ਦੇਵਾਂ, ਇਹ ਜਿਹੜੇ 4 ਰਾਹ ਵਾ ਚੁਣਨ ਵਾਸਤੇ ਜਿਹੜੀਆਂ ਹਰੇਕ ਦੀ ਜਿਹੜੀ ਸਥਿਤੀ ਹੈ, ਸਰਕਮਸਟਾਂਸ ਅਲੱਗ-ਅਲੱਗ ਹੋਣਗੇ। ਸੋ ਪਹਿਲਾ ਜਿਹੜਾ ਰਾਹ ਉਹੀ ਆ ਜਿਹਦੇ ਜ਼ਰੀਏ ਤੁਸੀਂ ਵੀਜ਼ਾ ਐਕਸਟੈਂਡ ਕਰਦੇ ਹੋ, ਸਿੰਪਲੀ ਅੰਪਲਾਇਰ ਦੇ ਥਰੂ। ਜੇ ਤੁਹਾਡਾ ਅੰਪਲਾਇਰ ਤੁਹਾਡਾ ਲੈਵਲ 4-5 ਇਸ ਵੇਲੇ ਸਟੋਰ ਅਸਿਸਟੈਂਟ ਵਾ ਜਾਂ ਕੋਈ ਹੈਲਪਰ ਦੇ ਤੌਰ ਤੇ ਨਿਊਜ਼ੀਲੈਂਡ ਪਹਿਲਾਂ ਜਿਹੜੇ ਆਏ ਹੋਏ ਆ, ਤੇ ਉਹ ਲੈਵਲ 3 ਜਾਂ 2 'ਚ ਜੇ ਤੁਸੀਂ ਪ੍ਰਮੋਟ ਕਰਦਾ ਤੁਹਾਡਾ ਅੰਪਲਾਇਰ, ਤਾਂ ਤੁਹਾਨੂੰ ਸਿੱਧਾ ਜਿਹੜਾ ਵਾ 2 ਤੋਂ ਲੈ ਕੇ 3 ਸਾਲ ਦੀ ਐਕਸਟੈਂਸ਼ਨ ਮਿਲ ਸਕਦੀ ਆ। ਡਿਪੈਂਡ ਕਰਦਾ ਕਿਹੜੀ ਕੈਟਾਗਰੀ ਦੇ ਅਧੀਨ ਜਾਂ ਕਿਹੜੀਆਂ ਟਰਮ ਕੰਡੀਸ਼ਨ ਦੇ ਅਧੀਨ ਤੁਸੀਂ ਨਿਊਜ਼ੀਲੈਂਡ ਆਏ ਸੀ, ਕਿਉਂਕਿ ਸਰਕਾਰ ਬਾਰ-ਬਾਰ ਜਿਹੜੇ ਐਗਰੀਗੇਟਰ ਦੀਆਂ ਰਿਕੁਆਇਰਮੈਂਟ ਬਦਲਦੀ ਰਹੀ ਹੈ, ਤੁਹਾਨੂੰ ਵੀ ਪਤਾ ਹੋਏਗਾ। ਸੋ ਘੱਟੋ ਘੱਟ 2 ਸਾਲ ਤੱਕ ਕਿਤੇ ਨਹੀਂ ਕਿ ਐਕਸਟੈਂਸ਼ਨ ਮਿਲ ਸਕਦੀ ਆ ਜੇ ਤੁਸੀਂ ਪ੍ਰਮੋਟ ਹੁੰਦੇ ਆ ਲੈਵਲ 3 ਜਾਂ 2 ਦੇ ਵਿੱਚ। ਤੇ ਇਹਦੇ ਵਾਸਤੇ ਹੁਣ ਜੇ ਅੰਪਲਾਇਰ ਨਾਲ ਸਹਿਮਤੀ ਤੁਹਾਨੂੰ ਜੇ ਜਤਾਉਂਦਾ ਵਾ ਤਦ ਹੀ ਸੰਭਵ ਆ। ਤੇ ਜੇ ਅੰਪਲਾਇਰ ਸਹਿਮਤੀ ਨਹੀਂ ਜਤਾਉਂਦਾ ਤਾਂ ਉਹ ਮੁਸ਼ਕਲ ਦਾ ਸਾਹਮਣਾ ਉਹਨਾਂ ਨੂੰ ਕਰਨਾ ਪੈ ਸਕਦਾ ਵਾ। ਹੁਣ ਦੂਸਰਾ ਜਿਹੜਾ ਰਾਹ ਵਾ, ਜੇ ਹੁਣ ਅੰਪਲਾਇਰ ਨਾਲ ਤੁਹਾਡੀ ਗੈਟਮੈਟ ਨਹੀਂ ਹੈ, ਕਿਉਂਕਿ ਬਹੁਤੇ ਜਿਹੜੇ ਨਿਊਜ਼ੀਲੈਂਡ 'ਚ ਆਏ ਸੀਗੇ ਸਿਰਫ ਵੀਜ਼ਾ ਤੇ ਆਏ ਆ, ਕੰਮ ਬਾਹਰ ਕਰ ਰਹੇ ਆ, ਤੇ ਉਹ ਜਿਹਦੇ ਜ਼ਰੀਏ ਆਏ ਉਹਨੇ ਕਿਹਾ ਭਾਈ ਆਪਾਂ ਸਿਰਫ ਤੁਹਾਨੂੰ ਐਂਟਰੀ ਕਰਵਾਉਣੀ ਸੀ। ਸੋ ਇਹੋ ਜਿਹੇ ਵੀ ਮਸਲੇ ਜਿਹੜੇ ਬਹੁਤ ਦੇਖਣ 'ਚ ਆ ਰਹੇ ਆ। ਅੰਪਲਾਇਰ ਦੀ ਸਹਿਮਤੀ ਨਾ ਹੋਣ ਕਰਕੇ ਤੁਸੀਂ ਕਰਨਾ ਕੀ ਆ? ਦੂਜਾ ਸਟੈਪ ਤੁਹਾਡਾ ਹੈਗਾ ਸਟੱਡੀ ਵੀਜ਼ੇ ਦਾ ਆਪਸ਼ਨ। ਇਹ ਸਭ ਤੋਂ ਬੈਸਟ ਆਪਸ਼ਨ ਆ ਕਿ ਜੇ ਤੁਹਾਡੇ ਕੋਲ 4 ਛਿੱਲੜ ਤੁਸੀਂ ਸਾਂਭੇ ਹੋਏ ਆ, $30,000 ਤੋਂ ਉੱਤੇ ਜੇ ਤੁਹਾਡੀ ਸੇਵਿੰਗ ਇਸ ਵੇਲੇ ਹੈਗੀ ਹੈ, ਤਾਂ ਤੁਸੀਂ ਇੱਧਰ ਨੂੰ ਆਪਣਾ ਰਾਹ ਚੁਣ ਸਕਦੇ ਆ। ਪਰ ਮੈਂ ਕਹੂੰਗਾ ਇਹ ਸਟੱਡੀ ਵੀਜ਼ਾ ਲੈਣ ਵਾਸਤੇ ਕਿਸੇ ਵੀ ਕਾਲਜ ਜਾਂ ਯੂਨੀਵਰਸਿਟੀ ਦਾ ਰੁੱਖ ਨਾ ਕਰੋ ਜੇ ਤੁਸੀਂ ਪੈਸੇ ਬਚਾਉਣੇ ਆ, ਕਿਉਂਕਿ ਬਹੁਤ ਸਾਰੇ ਟਰਸ਼ਰੀ ਇੰਸਟੀਚਿਊਟ ਜਾਂ ਬਹੁਤ ਸਾਰੇ ਜਿਹੜੇ ਇੰਸਟੀਚਿਊਟ ਹੈਗੇ ਆ ਪ੍ਰਾਈਵੇਟ, ਜਿਹੜੇ ਗੌਰਮੈਂਟ ਨਿਊਜ਼ੀਲੈਂਡ ਕੁਆਲੀਫਿਕੇਸ਼ਨ ਅਥਾਰਟੀ ਆ, ਜਿਹਨੂੰ NZQA ਕਹਿੰਦੇ ਆ, ਉਹਦੇ ਵੱਲੋਂ ਅਪਰੂਵਡ ਆ। ਉੱਥੇ ਤੁਸੀਂ ਐਡਮਿਸ਼ਨ ਲੈ ਸਕਦੇ ਆ, ਕੋਈ ਡਿਪਲੋਮੇ 'ਚ ਸਾਲ ਦੇ ਜਾਂ 2 ਸਾਲ ਦੇ। ਪਰ ਮੈਂ ਰეკਮੈਂਡ ਕਰੂੰਗਾ ਘੱਟੋ ਘੱਟ 2 ਸਾਲ ਦਾ ਡਿਪਲੋਮਾ ਕਰੋ, ਕਿਉਂਕਿ ਇਸ 2 ਸਾਲ ਦੇ ਡਿਪਲੋਮੇ ਨਾਲ ਸਾਡੀ ਜਿਹੜੀ ਪੀਆਰ ਪਾਉਣ ਵਾਸਤੇ ਰਿਕੁਆਇਰਮੈਂਟ ਆ, ਉਹ ਇੰਗਲਿਸ਼ ਟੈਸਟ ਦੀ ਖਤਮ ਹੋ ਜਾਣੀ ਆ। ਕਿਉਂਕਿ ਪੀਆਰ ਜੇ ਤੁਸੀਂ 2 ਸਾਲ ਨਿਊਜ਼ੀਲੈਂਡ ਪੜ੍ਹਾਈ ਕੀਤੀ ਹੈ ਤਾਂ ਤੁਹਾਨੂੰ ਪੀਆਰ ਵਾਸਤੇ ਕੋਈ ਵੀ ਇੰਗਲਿਸ਼ ਟੈਸਟ ਨਹੀਂ ਦੇਣਾ ਪਏਗਾ। ਸੋ ਇਸ ਕਰਕੇ ਘੱਟੋ ਘੱਟ 2 ਸਾਲ ਦੀ ਕਰੋ, ਨਾਲ ਉਹਦਾ ਓਪਨ ਸਰਚ ਵੀਜ਼ਾ ਜਿਹੜਾ ਤੁਹਾਨੂੰ ਉਹ ਵੀ ਮਿਲੇਗਾ ਜੌਬ ਲੱਭਣ ਵਾਸਤੇ, ਉਹ ਵੀ ਬੈਨੀਫਿਟ ਹੋ ਸਕਦੇ ਆ। ਜੇ ਤੁਸੀਂ ਆਕਲੈਂਡ 'ਚੋਂ ਇਸ ਵੇਲੇ ਕੁਈਨ ਸਟਰੀਟ 'ਤੇ ਬਹੁਤ ਸਾਰੇ ਜਿਹੜੇ ਪ੍ਰਾਈਵੇਟ ਇੰਸਟੀਚਿਊਟ ਆ, ਚਾਹੇ ਉਹ ਚਾਈਨੀਜ਼ ਮੁਲਕ ਦੇ ਲੋਕਾਂ ਦੇ ਆ ਜਾਂ ਇੱਥੇ ਦੇ ਵਸਨੀਕਾਂ ਦੇ ਆ, ਸੋ ਉਹ ਪ੍ਰਾਈਵੇਟ ਇੰਸਟੀਚਿਊਟ ਤੁਸੀਂ ਵਿਜ਼ਿਟ ਕਰਕੇ ਸਰਚ ਕਰਕੇ ਜਾ ਕੇ ਪਹਿਲਾਂ ਪਤਾ ਕਰੋ। ਜਾਂ ਜਿੱਥੇ ਵੀ ਤੁਸੀਂ ਹੈਮਿਲਟਨ, ਵਲਿੰਗਟਨ, ਟਰੰਗਾ ਕਿਤੇ ਵੀ ਆ, ਆਪਣੇ ਜ਼ਿਆਦਾਤਰ ਟਰੰਗਾ ਰੋਟਰੂਆ 'ਚ ਜਿਹੜੇ ਕੰਮ ਕਰ ਰਹੇ ਖੇਤਾਂ ਦਾ, ਤੇ ਉੱਥੇ ਬਹੁਤ ਸਾਰੇ ਇੰਸਟੀਚਿਊਟ ਆ ਜਿੱਥੇ ਤੁਸੀਂ ਜਾ ਕੇ ਸਟੱਡੀ 'ਚ ਕਰ ਸਕਦੇ ਆ। ਹੁਣ ਜੇ ਤੁਸੀਂ ਕਾਲਜ ਯੂਨੀਵਰਸਿਟੀ ਨੂੰ ਜਾਓਗੇ, ਡੈਫੀਨੇਟਲੀ ਉਹਨਾਂ ਨੇ ਆਇਲਸ ਜਾਂ PTE ਮੰਗਣੀ ਆ। ਪਰ ਪ੍ਰਾਈਵੇਟ ਇੰਸਟੀਚਿਊਟਸ ਉਹ ਆਪਣਾ ਤੁਹਾਡਾ ਜਿਹੜਾ ਟੈਸਟ ਲੈ ਕੇ ਸਿੱਧੀ ਤੁਸੀਂ ਐਡਮਿਸ਼ਨ ਲੈ ਸਕਦੇ ਆ। ਬਾਕੀ ਬਿਹਤਰ ਰਹੂਗਾ ਜਾ ਕੇ ਤੁਸੀਂ ਪਹਿਲਾਂ ਵਿਜ਼ਿਟ ਕਰ ਲਓ ਤੇ ਨਾਲ ਦੀ ਨਾਲ ਕਿਸੇ ਇਮੀਗ੍ਰੇਸ਼ਨ ਲਾਇਰ ਤੇ ਐਡਵਾਈਜ਼ਰ ਦੀ ਸਲਾਹ ਲਓ। ਤੀਜਾ ਰਾਹ ਵਾ ਦੋਸਤੋ, ਸਟੱਡੀ ਵੀ ਨਹੀਂ ਤੁਸੀਂ ਲੈ ਪਾ ਰਹੇ, ਵੀਜ਼ਾ ਐਕਸਟੈਂਡ ਵੀ ਨਹੀਂ ਹੋ ਰਿਹਾ। ਤੀਜੇ ਵਿੱਚ ਤੁਸੀਂ ਇੱਕ ਆਪਸ਼ਨ ਆ, ਜੇ ਤੁਹਾਡੇ ਪੁਆਇੰਟ ਬਣਦੇ ਆ ਇਨਫ, ਉਹ ਤੁਸੀਂ ਕਿਸੇ ਇਮੀਗ੍ਰੇਸ਼ਨ ਲਾਇਰ ਨਾਲ ਸਲਾਹ ਕਰਕੇ ਡਿਸਕਸ ਕਰ ਸਕਦੇ ਆ। ਜੇ ਤੁਸੀਂ ਇਸ ਵੇਲੇ ਲੈਵਲ 3 ਜਾਂ 2 ਦੀ ਆਲਰੇਡੀ ਪ੍ਰੋਫਾਈਲ 'ਤੇ ਆ ਤੇ ਤੁਹਾਡੇ 2 ਸਾਲ ਘੱਟੋ ਘੱਟ ਉਸ ਪ੍ਰੋਫਾਈਲ 'ਤੇ ਹੋ ਗਏ ਆ, ਤੇ ਤੁਸੀਂ ਸਿੱਧੀ ਪੀਆਰ ਪਾ ਸਕਦੇ ਆ ਸਟੇਟ ਟੂ ਰੈਜ਼ੀਡੈਂਸ ਪਾਥਵੇ ਅੰਦਰ ਸਕਿਲਡ ਮਾਈਗਰੈਂਟ ਕੈਟਾਗਰੀ ਦੇ ਅਧੀਨ। ਉਹਦੇ ਵਾਸਤੇ ਤੁਹਾਨੂੰ ਆਇਲਸ ਜਿਹੜੀ ਆ 6.5 ਬੈਂਡ ਲੈਣੇ ਪੈਣੇ ਆ, ਜਾਂ PTE ਦੇ 58 ਜਿਹੜੇ ਆ ਲੈਣੇ ਪੈਣੇ ਆ। ਤੇ ਉਹ
ਤੁਹਾਡੇ ਨਿਰਭਰ ਕਰਦਾ ਤੁਸੀਂ ਕਿਹੜਾ ਰਾਹ ਚੁਣਨਾ ਵਾ, ਆਇਲਟਸ ਨੂੰ ਜਾਂ ਪੀਟੀਈ ਨੂੰ। ਉਹਦੇ ਜ਼ਰੀਏ ਤੁਸੀਂ ਸਿੱਧੀ ਪੀਆਰ ਲੈ ਕੇ ਜਿਹੜਾ ਆਪਣਾ ਇਸ ਝੰਜਟ ਤੋਂ ਮੁਕਤ ਹੋ ਸਕਦੇ ਆ। ਤੇ ਮੈਂ ਇਹ ਵੀ ਦੱਸ ਦੇਵਾਂ, ਜੇ ਵੀਜ਼ਾ ਤੁਹਾਡੇ ਖਤਮ ਹਫ਼ਤਾ ਵੀ ਰਹਿ ਗਿਆ ਵਾ, ਚਾਹੇ 3-4 ਦਿਨ ਵੀ ਰਹਿ ਗਏ, ਤੁਸੀਂ ਪੀਆਰ ਫੇਰ ਵੀ ਪਾ ਦਿੰਦੇ ਆ ਡਿਸਕਸ਼ਨ ਕਰਕੇ, ਤਾਂ ਤੁਹਾਨੂੰ ਇੰਟਰਨ ਵੀਜ਼ਾ ਆਟੋਮੈਟਿਕਲੀ ਜਿਹੜੀ ਇਮੀਗ੍ਰੇਸ਼ਨ ਆ ਉਹ ਦੇ ਦਿੰਦੀ ਆ। ਤੇ ਉਸ ਇੰਟਰਨ ਵੀਜ਼ੇ 'ਤੇ ਤੁਸੀਂ ਕੰਮ ਵੀ ਕਰ ਸਕਦੇ ਲੀਗਲੀ, ਤੇ ਨਾਲ ਲੀਗਲ ਸਟੇ ਵੀ ਮੰਨਿਆ ਜਾਏਗਾ ਨਿਊਜ਼ੀਲੈਂਡ ਦਾ। ਤੇ ਇਸ ਕਰਕੇ ਜੇ ਕੋਈ ਇਸ ਦੇ ਪੁਆਇੰਟ ਬਣਦੇ ਆ, ਇਮੀਗ੍ਰੇਸ਼ਨ ਲਾਇਰ ਜਿਹੜਾ ਵੀ ਸਾਡੇ ਲਾਗੇ ਛਾਗੇ ਆ, ਜਿਹੜਾ ਤੁਹਾਨੂੰ ਸਹੀ ਲੱਗਦਾ ਉਹਨਾਂ ਨਾਲ ਸਲਾਹ ਕਰਕੇ ਇਹ ਪੀਆਰ ਦਾ ਰਾਹ ਤੁਸੀਂ ਚੁਣ ਸਕਦੇ ਆ। ਇਹ ਤੁਹਾਨੂੰ ਐਕਸਟੈਂਸ਼ਨ ਦੇ ਮਸਲੇ ਜਿਹੜਾ ਚੱਕਰ 'ਚ ਭੱਜਣਾ ਨਹੀਂ ਚਾਹੀਦਾ, ਜਾਂ ਮੇਨ ਤਰਲੇ ਤੁਹਾਨੂੰ ਲੱਗਦਾ ਕਿ ਇੰਪਲਾਇਰ ਨਹੀਂ ਮੰਨਦਾ ਜਾਂ ਕੋਈ ਮਸਲਾ ਵਾ ਜਾਤੀ, ਤਾਂ ਉਸ ਚੀਜ਼ ਨੂੰ ਛੱਡ ਕੇ ਇਹ ਪੀਆਰ ਵੱਲ ਨੂੰ ਤੁਸੀਂ ਰਾਹ ਕਰ ਸਕਦੇ ਆ। ਇੱਕ ਪੀਆਰ ਦਾ ਹੋਰ ਆਪਸ਼ਨ ਆ, ਜੇ ਤੁਸੀਂ ਹੁਣ ਮਾਸਟਰ ਡਿਗਰੀ ਦੇ ਵੀ ਨਵੇਂ ਜਿਹੜੇ ਆ ਰੂਲ ਦੇ ਅਕੋਰਡਿੰਗ, ਜੇ ਤੁਸੀਂ ਮਾਸਟਰ ਡਿਗਰੀ ਲੈਂਦੇ ਆ ਨਿਊਜ਼ੀਲੈਂਡ 'ਚ, ਤੁਸੀਂ ਪੀਆਰ ਪਾ ਸਕਦੇ ਆ ਆਪਣੀ ਮਾਸਟਰ ਕੰਪਲੀਟ ਕਰਕੇ। ਤੇ ਨਾ ਹੀ ਤੁਹਾਨੂੰ ਜੋਬ ਆਫਰ ਦੀ ਲੋੜ ਆ, ਨਾ ਹੀ ਤੁਹਾਨੂੰ ਕੋਈ ਵੈਸੇ ਜੋਬ ਦਿਖਾਉਣ ਦੀ ਲੋੜ ਆ ਐਕਸਪੀਰੀਅੰਸ ਦੀ, ਸਿੱਧੀ ਪੀਆਰ ਲੈ ਸਕਦੇ ਆ ਨਵੇਂ ਰੂਲ ਦੇ ਅਕੋਰਡਿੰਗ। ਸੋ ਜੇ ਕੋਈ ਸਟੱਡੀ ਵੱਲ ਨੂੰ ਵੀ ਜਾਣਾ ਚਾਹੁੰਦਾ ਵਾ, ਤੇ ਮੈਂ ਰਿਕਮੈਂਡ ਕਰਦਾ ਲੈਵਲ 7 ਤੇ 8 ਦੀ ਜਿਹੜੀ ਮਾਸਟਰ ਬਣ ਜਾਂਦੀ ਹੈ ਨਿਊਜ਼ੀਲੈਂਡ 'ਚ, ਤੇ ਉਹ ਲੈ ਕੇ ਤੁਸੀਂ ਵਧੀਆ ਪ੍ਰੋਫਾਈਲ ਜਾਣਾ। ਤਾਂ ਆਈਟੀ ਸੈਕਟਰ ਨਾਲ ਰਿਲੇਟਡ ਬਹੁਤ ਵਾ, ਮੈਨੇਜਮੈਂਟ ਸੈਕਟਰ ਨਾਲ ਰਿਲੇਟਡ ਬਹੁਤ ਆ, ਇਨਵਾਇਰਮੈਂਟ ਨਾਲ ਰਿਲੇਟਡ ਬਹੁਤ ਆ, ਹਾਰਟੀਕਲਚਰ ਵਿਟੀਕਲਚਰ, ਜਿੱਧਰ ਵੀ ਜਾਣਾ ਲੈ ਕੇ ਤੁਸੀਂ ਸਿੱਧੇ ਜਿਹੜੀ ਆਪਣੀ ਉਹ ਨਿਰਭਰ ਕਰੇਗਾ ਤੁਹਾਡੀ ਜਿਹੜੀ ਬੈਕਗਰਾਉਂਡ ਕੀ ਹੈ ਐਕੈਡੈਮਿਕਸ, ਉਹਦੇ ਅਕੋਰਡਿੰਗ ਜਿਹੜੀ ਹੈ ਤੁਸੀਂ ਚੂਜ਼ ਕਰ ਸਕਦੇ ਆ, ਤੇ ਸਿੱਧੀ ਜਿਹੜੀ ਹੈ ਪੀਆਰ ਲੈ ਸਕਦੇ ਆ ਮਾਸਟਰ ਕੰਪਲੀਟ ਕਰਕੇ। ਇਹ ਵੀ ਇੱਕ ਵਧੀਆ ਆਪਸ਼ਨ ਆ। ਹੁਣ ਸਾਰੇ ਆਪਸ਼ਨ ਤੁਹਾਡੇ ਕੋਲ ਅਵੇਲੇਬਲ ਨਹੀਂ ਹੈ, ਜਾਂ ਹੱਥ ਤੰਗ ਆ, ਜੋ ਵੀ ਰੱਖ ਲਓ। ਪਰ ਜੇ ਤੁਹਾਡਾ ਪਲਾਨ ਹੈਗਾ ਕਿ ਤੁਹਾਡਾ ਆਲਰੇਡੀ ਜੀ ਤੁਸੀਂ ਤੁਹਾਡਾ ਕੋਈ ਪਾਰਟਨਰ ਨਿਊਜ਼ੀਲੈਂਡ 'ਚ ਹੈਗਾ, ਜਾਂ ਕਿਸੇ ਨਾਲ ਲਿਵਿੰਗ ਰਿਲੇਸ਼ਨ 'ਚ ਰਹਿ ਰਹੇ ਆ, ਤਾਂ ਉਹਦੇ ਬਿਹਾਫ 'ਤੇ ਤੁਸੀਂ ਜਿਹੜਾ ਆਪਣਾ ਵੀਜ਼ਾ ਐਕਸਟੈਂਡ ਕਰ ਸਕਦੇ ਆ, ਜਾਂ ਉਹਦੇ ਬਿਹਾਫ 'ਤੇ ਜੇ ਤੁਹਾਡਾ ਪਾਰਟਨਰ ਪੀਆਰ ਆ ਤਾਂ ਪੀਆਰ ਵੀ ਪਾ ਸਕਦੇ ਆ। ਤੇ ਜੇ ਤੁਹਾਡਾ ਵਿਆਹ ਵੀ ਤੁਸੀਂ ਨਿਊਜ਼ੀਲੈਂਡ ਕਰਵਾਉਂਦੇ, ਤਾਂ ਆਪਣੇ ਸਪਾਊਸ ਦੇ ਬਿਹਾਫ 'ਤੇ ਵੀ ਜਿਹੜੀ ਐਕਸਟੈਂਸ਼ਨ ਲੈ ਸਕਦੇ ਆ। ਸੋ ਇਹ ਜਿਹੜੇ ਆਪਸ਼ਨ ਹੈ ਇਸ ਵੇਲੇ ਨਿਊਜ਼ੀਲੈਂਡ 'ਚ 4 ਵਾ, ਜਿਹੜੇ ਮੈਂ ਦੱਸੇ ਤੁਸੀਂ ਕਰ ਸਕਦੇ ਆ ਐਗਰੀਗੇਟਡ ਇੰਪਲਾਇਰ ਵਰਕ ਵੀਜ਼ਾ ਵਾਲੇ। ਤੇ ਹੁਣ ਆਈਏ ਆਪਾਂ ਇੰਗਲਿਸ਼ ਟੈਸਟ ਦੇ ਮਸਲੇ ਤੇ। ਇੰਗਲਿਸ਼ ਟੈਸਟ ਦੋਸਤੋ ਉਹਨਾਂ ਨੂੰ ਕਰਨਾ ਪੈਣਾ ਵਾ ਜਿਨ੍ਹਾਂ ਨੇ ਲੈਵਲ ਹੁਣ 3 ਵਾਸਤੇ ਵੀ, ਜਿਵੇਂ ਹੁਣ ਰੌਲਾ ਪੈ ਰਿਹਾ ਲੈਵਲ 3 ਵਾਲਿਆਂ ਨੂੰ ਆਇਲਟਸ ਕਰਨੀ ਪੈਣੀ ਜਾਂ ਪੀਟੀਈ ਕਰਨੀ ਪੈਣੀ ਵੀਜ਼ਾ ਐਕਸਟੈਂਸ਼ਨ ਲਈ, ਕੋਈ ਦੋ ਰਾਏ ਨਹੀਂ, ਕਰਨੀ ਪਏਗੀ। 4-5 ਵਾਲਿਆਂ ਨੂੰ ਪਹਿਲਾਂ ਸੀ ਅਲਾਓ, ਹੁਣ ਲੈਵਲ 3 ਵਾਲਿਆਂ ਨੂੰ ਵੀ ਕਰਤੀ ਆ। ਪਰ ਲੈਵਲ 3 'ਚ ਜਿੱਦਾਂ ਤੁਸੀਂ ਪੇਂਟਰ, ਡੈਂਡਰ ਜਾਂ ਕੋਈ ਫੋਕਲਿਫਟ ਚਲਾਉਂਦਾ ਵਾ, ਤੇ ਕੋਈ ਡੀਗਰ ਦਾ ਕੰਮ ਕਰਦਾ ਵਾ, ਇਹੋ ਜਿਹੇ ਕਾਰਪੈਂਟਰ ਵਗੈਰਾ ਜਿਹੜੀਆਂ ਪ੍ਰੋਫਾਈਲ ਵਾ ਪਲੰਬਰ ਵਗੈਰਾ ਦੀਆਂ ਲੈਵਲ 3 'ਚ ਆਉਂਦੀਆਂ। ਤੇ ਉਸ ਦੇ ਅਕੋਰਡਿੰਗ ਜਿਹੜੀ ਨੈਸ਼ਨਲ ਓਕੂਪੇਸ਼ਨ ਲਿਸਟ ਜਿਹੜੀ ਆ ਇਹਨਾਂ ਨੇ ਹੁਣ ਤਿਆਰ ਕੀਤੀ ਆ, ਉਹਦੇ ਕਲਾਸੀਫਿਕੇਸ਼ਨ ਦੇ ਆਧਾਰ 'ਤੇ ਤੁਹਾਨੂੰ ਜਿਹੜੀ ਆ ਆਇਲਟਸ ਕਰਨੀ ਪਏਗੀ, ਜੇ ਤੁਸੀਂ ਵੀਜ਼ਾ ਐਕਸਟੈਂਡ ਕਰਨਾ 1 ਦਸੰਬਰ 2026 ਤੋਂ ਬਾਅਦ ਤੁਹਾਡਾ ਖਤਮ ਹੋ ਰਿਹਾ, ਤੇ ਉਸ ਤੋਂ ਬਾਅਦ ਐਕਸਟੈਂਡ ਕਰਨਾ। ਪਰ ਜੇ 1 ਦਸੰਬਰ 2026 ਤੋਂ ਪਹਿਲਾਂ ਹੋ ਰਿਹਾ ਵਾ ਐਕਸਪਾਇਰ, ਤਾਂ ਤੁਹਾਨੂੰ ਆਇਲਟਸ ਕਰਨ ਦੀ ਜਾਂ ਪੀਟੀ ਕਰਨ ਦੀ ਲੋੜ ਨਹੀਂ ਪਏਗੀ। ਸੋ ਇਹ ਜਿਹੜੀ ਨਵਾਂ ਰੂਲ ਆ ਉਹ 1 ਦਸੰਬਰ 2026 ਤੋਂ ਬਾਅਦ ਜਿਨ੍ਹਾਂ ਨੇ ਐਕਸਟੈਂਡ ਕਰਨਾ ਉਹਨਾਂ ਵਾਸਤੇ ਆ। ਸੋ ਇਸ ਕਰਕੇ ਘਬਰਾਉਣ ਦੀ ਲੋੜ ਨਹੀਂ ਆ। ਸਟਿਲ ਤੁਹਾਨੂੰ ਬਹੁਤ ਸਾਰੇ ਆਪਸ਼ਨ ਅਵੇਲੇਬਲ ਹੈਗੇ ਆ, ਜਿਹਦੇ ਜ਼ਰੀਏ ਤੁਸੀਂ ਨਿਊਜ਼ੀਲੈਂਡ 'ਚ ਸੈਟਲ ਹੋ ਸਕਦੇ ਆ ਐਗਰੀਗੇਟਰ ਇੰਪਲਾਇਰ ਵਰਕ ਵੀਜ਼ਾ 'ਤੇ ਆ ਕੇ, ਜਾਂ ਜਿਹੜੇ ਆਲਰੇਡੀ ਮੌਜੂਦਾ ਹੈਗੇ ਆ। ਸੋ ਇਸ ਜਾਣਕਾਰੀ ਨੂੰ ਦੱਬ ਕੇ ਸ਼ੇਅਰ ਕਰਿਓ। ਕੋਸ਼ਿਸ਼ ਕੀਤੀ ਆਪਾਂ ਤੁਹਾਨੂੰ ਸਹੀ ਤੱਤਾਂ ਦੇ ਆਧਾਰ ਦੀ ਜਾਣਕਾਰੀ ਦੇਣ ਦੀ। ਦੱਸਿਓ ਕਿਵੇਂ ਲੱਗੀ। ਮਿਲਦੇ ਹਾਂ ਅਗਲੀ ਵੀਡੀਓ 'ਚ, ਤਦ ਤੱਕ ਲਈ ਰੱਬ ਰੱਖਾ।